सब बंदा जिन्ना चलाया हाँ ये आप किहड़ा कुछ है चलानी है जाम पर जाम पीने से क्या फायदा सारी इन बच्चियों को देखने में गुजर जाएगी तो कैमरे की 10 किलो तो बहुत ਅੱਜ ਹੀ ਕਰਾਇਆ ਇਹ ਵੀ ਝੱਟ ਘੜੀ ਹੈ ਇਹ ਜੀ ਚਲੋ ਲੋ ਪੈਸ ਪੈ ਰਹੀ ਆ नहीं मेरी भी असल तमश कर रही है तो बेटा नहीं जाता मुझे अगले दिन का मेरा टाइम हो गया ਆਹੋ ਕੱਲ ਕਿੰਨੇ ਵੇ ਆ ਗਿਆ क्यों ਹਾਲ ਤੇ ਨਹੀਂ ਜਿਸ ਦਿਨ ਠੰਡ ਸੀ ਉਸ ਦਿਨ ਬਾਬਾ 6 ਵਜੇ ਦੁਕਾਨ ਬੰਦ ਕਰਤੀ 6 ਸਵਾ 6 ਮੈਂ ਘਰ ਆਇਆ ਵਾਂ 7:30 ਵਜੇ ਦੀ ਮੂਵੀ ਲੱਗਣੀ ਸੀ ਗੋਲਡ ਮਾਈਨ ਤੇ ਨਹੀਂ ਤਾਂ ਅੱਗੇ ਮੈਂ ਆਉਂਦਾ ਸੀ 8 ਵਜੇ ਤੱਕ ਦੀ ਮੂਵੀ ਲੱਗੀ ਹੁੰਦੀ ਸੀ ਕੋਈ ਵੀ ਗੋਲਡ ਮਾਈਨ ਦਾ ਟਾਈਮ ਹੈ ਨਾ ਰਾਤ ਦੀ ਮੂਵੀ ਰਾਤ ਨੂੰ ਤੇ ਅਸਲ ਮੂਵੀ ਦਿੰਦੇ ਨੇ 7:30 ਵਜੇ ਦੀ ਉਹਨਾਂ ਦਾ 8 ਵਜੇ ਆਪਣੇ 7:30 ਇੱਧਰ ਹੀ ਫੋਨ ਦੇ ਰਹੀ ਹੈ ਦੋ ਵਾਰੀ ਨਹੀਂ ਹੁੰਦਾ ਦੀ ਵੇਚਦੀ ਇੱਧਰ ਪਈ ਤੂੰ ਪਤਾ ਨਹੀਂ ਕਿੱਧਰ ਵੇਚਦਾ ਫਾਇਦਾ ਤੇ ਹੈ ਨਹੀਂ ਗਾ ਯਾਰ ਜਦੋਂ ਭੈਣ ਦੇ ਨੰਬਰ ਦੇ ਟਾਈਮ ਤੇ ਚੱਲਦੀ ਮੈਂ ਆਹੋ ਤੇ ਆਪਣੇ ਕੋਲ ਲਿਖਣ ਵਰਤਣ ਵਾਲੀ ਸ਼ੈ ਵੀ ਕੋਈ ਨਹੀਂ ਕੋਲ ਨਹੀਂ ਦੁਕਾਨ ਤੇ ਪਰ ਸ਼ੇਰ ਦਿਖਾ ਦੇ ਉੱਤੇ 035 ਹੈ ਓਏ ਕੈਮਰਾ ਹੀ ਮਾਮਾ ਹੀ ਜ਼ੀਰੋ ਦੇ ਵਿੱਚ ਇੱਕ ਕੱਟ ਬਾਬਾ ਜੋਰ ਕੀ ਅੱਗੇ ਵੱਧ ਇਹਨੇ ਤਾਰੇ ਨੇ ਚਮੜਾ ਮਾਰਦਾ ਮੈਂ ਝੂਠੇ ਨਹੀਂ ਦੇਣਾ ਟਿਕਟ ਦਾ ਝਾਮੀਆਂ ਦੇ ਗਿਆ ਕਿਵੇਂ ਦੀ ਬਾਤ ਸੀ ਢਾਈਆਂ ਮਿੰਟਾਂ ਦੀ ਬਣ ਗਈ ਹੈ ਸਹੀ ਬਣਦੀ ਵੀ 2 ਮਿੰਟ ਹੋਰ ਉਸ ਤੋਂ ਬਾਅਦ ਅਸੀਂ ਹਾਂ 2.5 ਮਿੰਟ ਦਾ ਹੋ ਗਿਆ ਇੱਧਰ ਵੇਖ ਕੇ ਖਾ ਮੈਂ ਦੀ ਜੀ ਨਾ ਵੇ ਨਾ ਅਵੇ ਕੋਲ ਕੱਢ ਲਈ ਹੁਣ ਦੱਸ ਆ ਕਿੰਨੀਆਂ ਉਂਗਲਾਂ ਨੇ ਬੈਰ ਮਾਰਾਂਗੇ ਕਿੰਨੀਆਂ ਉਂਗਲਾਂ ਨੇ ਗੱਡੂ ਓਏ ਗਿਆ ਕੋਈ तो ग्रीन रिजल्ट दे रहा है यार फुल एचडी बोल दे फुल एचडी मोल दे रहा है यार मेरी है ना ये तो जी साफ करने वाली या तेरा नजर दे दे मेरी दो पूरी डार्क नजर आती थी यार भाई उदो दी हरियाली जी सीरी यार बहुत ओवर है आ वे मैनू 20 ਲੱਖਾਂ ਨਾਲ ਨਾ क्लियर नहीं नजर आ रहा क्योंकि भाई हरान ने नजर ना कम चलाया ही नहीं इन्होंने नेड़े की छां मिलती थी नेड़े तक दूर कभी हथ पाया ही नहीं यार गल भला की सी मैं ना एवं समान पकौड़ी दी ते दी आदत करदा रहा तो हर मजीद से बैग आया ਤਾਂ ਵਜ੍ਹਾ ਤੋਂ ਸਾਰਾ ਕੰਮ ਉਹ ਕਰਾ ਦਿੰਦੇ ਨੇ ਕਰਦਾ ਬੰਦਾ ਪੁੱਲਾ ਆਹੋ ਆਹ ਸਿਸਟਮ ਆਂਦਾ ਇਹ ਕੈਮਰੇ ਨੇ ਕਹਾ ਪੈਰ ਦੇ ਕਹਣਾ ਫੋਨ ਦੇ ਉੱਤੇ ਦੇਖੀ ਯਾਰ ਉਹ ਲੱਗ ਪਿਆ
ਆਵਾਜ਼ ਆ ਰਹੀ ਤੈਨੂੰ ਤੇ ਜਾ ਮਾੜੀ ਮੋਟੀ ਬਾਹਰ ਨਹੀਂ ਯਾਰ ਉਹ ਤੇ ਆਪਾਂ ਬਾਬੇ ਨੂੰ ਜਾਂ ਤਾਂ ਕਟਿੰਗ ਕਰ ਦਿੰਦੇ ਜਾਂ ਸਾਈਡਨ ਕਰਦੇ ਆ ਆਪਾਂ ਇਧਰ ਕੱਢੇ ਨੇ ਯਾਰ ਨਦਨਾ ਕੀ ਕਰਨਾ ਕਿਵੇਂ ਤੂੰ ਕੀ ਕਰਨਾ ਦੁਕਾਨ ਤੇ ਪੈਸੇ ਬੁਲਾ ਕੇ ਲਗਾ ਦਿੰਦੇ ਆ ਬੜਾ ਮਾਰ ਓਕੇ ਕਰ ਟਾਈਮ ਕੱਢ ਕੇ ਆਇਆ ਬਣਾ ਦੇਣਾ ਉਹ ਹਾਜੀ ਨੇ ਨਾਲ ਬੰਦਾ ਹੀ ਆ ਉਹ ਨੇ ਸਾਨੂੰ ਨਵਾਂ ਕਾਰੀਗਰ ਆ ਉਹਨੇ ਭੈਣ ਜਾ ਉਹ ਦੁੱਧ ਲੈਣਾ ਜਾ ਰਹੀ ਏ ਬੋਲਦਾ ਸਿਰ ਘਟਾ ਰਹੀ ਏ ਦੀ ਬੜੀ ਕਮਾਲ ਮੈਨੂੰ ਪਤਾ ਹੀ ਹੋਣ ਲੱਗਿਆ ਐਚਡੀ ਹੋਲ ਮੈਂ ਦੂਰੋਂ ਵੇਖ ਰਿਹਾ ਮੈਂ ਵੀਡੀਓ ਬੰਦ ਕਰ ਸੀ ਉਹਦੇ ਨਾਲ ਬੰਦਾ ਨੰਬਰ ਦੇ ਵੀ ਤੂੰ ਨਾਲ ਇੱਕ ਚੱਲੀ ਰਿਹਾ ਬੱਚਿਆ ਇੱਕ ਅੱਧੇ ਦਾ ਤਾਂ ਟਾਕਾ ਲਾ ਕੇ ਲੈਣ ਨਾਨੋ ਨੇ ਪੂਰਾ ਤੇਰੇ ਰਿਸਪੌਂਸ ਦਿੱਤਾ ਜਦੋਂ ਨੰਬਰ